ਵੀਰ ਜੀ ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਵੀਰ ਜੀ ਕਿਹੜੇ ਥਾਂ ਤੋਂ ਬੋਲਦੇ ਆਪਾਂ? ਅਠੂਰ ਤੋਂ ਬੋਲਦੇ ਹਾਂ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਜੀ। ਓਕੇ ਵੀਰ ਜੀ, ਕੁਛ ਟਾਈਮ ਪਹਿਲਾਂ ਅਸੀਂ ਤੁਹਾਨੂੰ 5 ਜੂਸ ਬੋਡੀ ਸਰਵਿਸ ਪੈਕ ਦੇ ਕੇ ਗਏ ਸੀ। ਉਹ ਪੀਣ ਤੋਂ ਪਹਿਲਾਂ ਤੁਹਾਨੂੰ ਕੀ ਪ੍ਰੋਬਲਮਾਂ ਸੀ? ਇੱਕ ਤਾਂ ਖਾਂਸੀ ਬਹੁਤ ਜ਼ਿਆਦਾ ਸੀ ਤੇ ਦੂਜੇ ਦਾ ਇਨਫੈਕਸ਼ਨ ਬਹੁਤ ਜ਼ਿਆਦਾ ਸੀਗੀ ਵਧੀ ਹੋਈ ਜੀ। ਯਾਨੀ ਇਹ 5 ਜੂਸ ਪੀਣ ਦੇ ਨਾਲ ਯਾਨੀ ਮੈਨੂੰ 8ਵੇਂ ਕੁ ਦਿਨ ਪੂਰਾ ਫਰਕ ਪੈ ਗਿਆ ਸੀਗਾ। 10ਵੇਂ ਕੁ ਦਿਨ ਕੰਮ ਤੇ ਚਲਿਆ ਗਿਆ ਜੀ ਮੈਂ। ਵੀਰ ਜੀ ਕਿੰਨੀਆਂ ਕੁ ਦਵਾਈਆਂ ਲਈਆਂ ਤੁਸੀਂ? ਕਿੰਨਾ ਖਰਚਾ ਹੋ ਚੁੱਕਾ ਜੀ ਤੁਹਾਡਾ? ਖਰਚਾ ਤਾਂ ਬਹੁਤ ਜ਼ਿਆਦਾ ਕਰਤਾ ਸੀਗਾ ਜੀ। ਸਾਰੇ ਡਾਕਟਰਾਂ ਤੋਂ ਦਵਾਈਆਂ ਲਈਆਂ, ਕੋਈ ਫਰਕ ਨਹੀਂ ਪਿਆ ਕਿਸੇ ਤੋਂ ਵੀ। ਯਾਨੀ ਇਹ 5 ਜੂਸ ਲਏ ਆ, ਇਹਨਾਂ ਨਾਲ ਮੈਨੂੰ ਵੀ ਬਹੁਤ ਜ਼ਿਆਦਾ ਫਰਕ ਪੈ ਗਿਆ। ਠੀਕ ਹੀ ਹੋ ਗਿਆ ਤਕਰੀਬਨ ਮੈਂ ਹਫ਼ਤੇ 10 ਦਿਨ 'ਚ। ਠੀਕ ਆ ਜੀ। ਔਰ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਤੁਹਾਡੀ ਵੀਡੀਓ ਨੂੰ ਦੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ? ਉਹਨਾਂ ਦਾ ਇਹੀ ਕਹਿਣਾ ਵੀ ਮੈਂ 5 ਜੂਸ ਬਹੁਤ ਵਧੀਆ ਗਏ, ਸਿਹਤ ਲਈ ਬਹੁਤ ਵਧੀਆ ਗਏ, ਤੁਸੀਂ ਪੀਓ, ਤੁਹਾਨੂੰ ਬਹੁਤ ਜ਼ਿਆਦਾ ਫਰਕ ਪਊਗਾ। ਕੋਈ ਨੁਕਸਾਨ ਵਾਲੀ ਚੀਜ਼ ਨਹੀਂ, ਫਾਇਦੇਮੰਦ